हाँ जी नमस्कार जी, स्वागत है तुहाडे सारिਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤਾਂ ਆਪਣਾ ਜਿਹੜਾ ਅੱਜ ਦਾ ਟੌਪਿਕ ਹੈ ਉਹ ਆਪਾਂ ਸਟਾਰਟ ਕੀਤਾ ਹੈ ਇੰਡੀਅਨ ਹਿਸਟਰੀ। ਠੀਕ ਹੈ, ਜਿਹੜੇ ਵੀ ਆਪਣੇ ਪੰਜਾਬ ਦੇ ਵਿੱਚ ਜਿਹੜੇ ਵੀ ਪੇਪਰ ਹੋਣਗੇ, ਜਿਵੇਂ ਕਿ ਪਟਵਾਰੀ ਦੇ ਹੋ ਗਏ, ਤਹਿਸੀਲਦਾਰ ਦੇ ਹੋ ਗਏ, ਜੇਲ੍ਹ ਵਾਰਡਨ ਦੇ ਹੋ ਗਏ, ਮੈਟਰਨ ਦੇ ਹੋ ਗਏ, ਜਾਂ ਫਿਰ ਸਬ ਇੰਸਪੈਕਟਰ ਦੇ, ਤਹਿਸੀਲਦਾਰ ਦੇ ਜਿਹੜੇ ਪੇਪਰ ਹੋ ਰਹੇ ਨੇ ਉਹਨਾਂ ਦੇ ਰਿਗਾਰਡਿੰਗ ਆਪਾਂ ਜਿਹੜੇ ਇੰਡੀਅਨ ਹਿਸਟਰੀ ਹੈ ਉਹ ਸਟਾਰਟ ਕੀਤੀ ਹੈ। ਜਿਵੇਂ ਤੁਹਾਨੂੰ ਪਤਾ ਹੀ ਕਿ ਇੰਡੀਅਨ ਹਿਸਟਰੀ ਆਪਣੀ 3 ਟਾਈਪਸ ਦੀ ਹੈ। ਇੱਕ ਹੁੰਦੀ ਹੈ ਏਂਸ਼ੀਐਂਟ यानी कि ਜਿਹੜੀ ਪੁਰਾਤਨ ਹੈ, ਮੈਡੀਵਲ ਵਿੱਚ ਵਾਲੀ, ਤੇ ਉਸ ਤੋਂ ਬਾਅਦ ਆਉਂਦੀ ਹੈ ਮਾਡਰਨ ਹਿਸਟਰੀ। ਠੀਕ ਹੈ, ਮਾਡਰਨ ਹਿਸਟਰੀ ਦੇ ਵਿੱਚ ਆਪਣੇ ਜਿਹੜੇ ਆਪਾਂ ਪੜਾਂਗੇ ਮੈਸੂਰਵਾਰ, ਕੰਪਨੀ ਰਾਜ, ਸਿੱਖ ਐਮਪਾਇਰ, यानी कि ਜਿਹੜਾ ਆਪਣਾ ਦੇਸ਼ ਜਦੋਂ ਆਜ਼ਾਦ ਹੋਇਆ ਸੀਗਾ ਭਾਰਤ 1857 ਤੋਂ ਬਾਅਦ ਜਿਹੜੇ ਹੈਗੇ ਨੇ ਉਹ ਆਪਾਂ ਇਹਦੇ ਵਿੱਚ ਪੜਾਂਗੇ। ਵਿੱਚ ਸਿੱਖ ਐਮਪਾਇਰ ਵੀ, ਬ੍ਰਿਟਿਸ਼ ਰਾਜ ਇੰਡੀਪੈਂਡੈਂਟ ਜਦੋਂ ਆਪਾਂ ਨੂੰ ਆਜ਼ਾਦੀ ਮਿਲ ਗਈ, ਇਹ ਕੁਝ ਪੜਾਂਗੇ। ਉਸ ਤੋਂ ਬਾਅਦ ਮੈਡੀਵਲ ਦੇ ਵਿੱਚ ਜਿਹੜੇ ਰਾਜੇ ਮਹਾਰਾਜੇ ਹੋਏ ਸੀਗੇ ਉਹ ਪੜਾਂਗੇ, ਜਿਵੇਂ ਦਿੱਲੀ ਸਲਤਨਤ ਹੋ ਗਈ, ਪਾਂਡਿਅਨ ਡਾਇਨੈਸਟੀ, ਵਿਜੇਨਗਰ ਹੋ ਗਿਆ ਸਾਊਥ ਦਾ, ਬੰਗਾਲ ਦੀ ਸਲਤਨਤ, ਮੁਗਲ ਦੀ ਡਾਇਨੈਸਟੀ, ਮੁਗਲ ਆਏ ਸੀਗੇ, ਸੂਰ ਡਾਇਨੈਸਟੀ, ਠੀਕ ਹੈ, ਮਰਾਠਾ ਐਮਪਾਇਰ, ਇਹ ਸਾਰੇ ਆਪਾਂ ਪੜਾਂਗੇ ਮੈਡੀਵਲ ਦੇ ਵਿੱਚ। ਜਿਹੜੀ ਏਂਸ਼ੀਐਂਟ ਹੈ ਉਹਨੂੰ 2 ਹਿੱਸਿਆਂ ਦੇ ਵਿੱਚ ਜਿਹੜਾ ਹੈ ਡਿਵਾਈਡ ਕੀਤਾ ਗਿਆ। ਇੱਕ ਤਾਂ ਹੈਗੀ ਏਂਸ਼ੀਐਂਟ, ਦੂਜੀ ਹੈਗੀ ਹੈ ਕਲਾਸੀਕਲ। ਏਂਸ਼ੀਐਂਟ ਦੇ ਵਿੱਚ ਤਾਂ ਆਪਾਂ ਜਿਹੜੀ ਹੈਗੀ ਹੈ ਬਿਲਕੁਲ ਹੀ ਓਲਡ ਪੜਾਂਗੇ, ਜਿਹਦੇ ਵਿੱਚ ਇੰਡਸ ਵੈਲੀ ਸਿਵਲਾਈਜੇਸ਼ਨ, ਵੈਦਿਕ, ਨੰਦਾ ਡਾਇਨੈਸਟੀ, ਸ਼ੰਗੂ ਡਾਇਨੈਸਟੀ, ਕੁਸ਼ਨ ਡਾਇਨੈਸਟੀ। ਉਸ ਤੋਂ ਬਾਅਦ ਜਿਹੜੇ ਪੀਰੀਅਡ ਸੀਗੇ ਨਿਓਲਿਥਿਕ ਪੀਰੀਅਡ, ਚਾਲਕੋਲਿਥਿਕ, ਮੇਸੋਲਿਥਿਕ, ਠੀਕ ਹੈ। ਇੰਡਸ ਵੈਲੀ ਸਿਵਲਾਈਜੇਸ਼ਨ ਹੈ ਮੋਸਟ ਇੰਪੋਰਟੈਂਟ ਟੌਪਿਕ, ਇਹ ਆਪਾਂ ਪੜਾਂਗੇ। ਮਹਾਜਨਪਦ ਕਿਹੜੇ ਕਿਹੜੇ ਜਨਪਦ ਸੀਗੇ ਇਹ ਦੇਖਾਂਗੇ। ਮੌਰਿਆ ਡਾਇਨੈਸਟੀ ਸੀਗੇ, ਚੰਦਰਗੁਪਤ ਮੌਰਿਆ ਹੋਰ ਇਹ ਆਏ ਸੀਗੇ ਇਹਦੇ ਵਿੱਚ। ਉਸ ਤੋਂ ਬਾਅਦ ਕਾਨਵਾ ਡਾਇਨੈਸਟੀ ਸੀਗੀ, ਸਾਤਵਾਂ ਡਾਇਨੈਸਟੀ, ਲਾਸਟ ਡਾਇਨੈਸਟੀ, ਇਹ ਵਾਲੀ ਪੜਾਂਗੇ। ਉੱਥੇ ਕਲਾਸੀਕਲ ਦੇ ਵਿੱਚ ਆਪਾਂ ਪੜਾਂਗੇ ਗੁਪਤਾ ਪੀਰੀਅਡ ਹੋ ਗਿਆ, ਚਾਲਕਿਆ ਪੀਰੀਅਡ, ਹਰਸ਼ਵਰਧਨ ਡਾਇਨੈਸਟੀ ਹੋ ਗਈ, ਕਾਰਾਕੋਟਾ ਡਾਇਨੈਸਟੀ, ਅਰੈਬ ਇਨਵੈਜ਼ਨ, ਤ੍ਰਿਪਾਤੀ ਸਟਰਗਲ ਜਿਹੜੇ ਹੈਗੇ ਸੀਗੇ, ਠੀਕ ਹੈ, ਇਹ ਇਹਦੇ ਵਿੱਚ ਆ ਜਾਣਗੇ ਆਪਣੇ ਸਾਰੇ। ਤਾਂ ਆਪਾਂ ਬੇਸਿਕਲੀ ਜਿਹੜੀ ਹੈਗੀ ਹੈ ਪਹਿਲਾਂ ਏਂਸ਼ੀਐਂਟ ਹਿਸਟਰੀ ਤੋਂ ਜਿਹੜੀ ਹੈਗੀ ਹੈ ਸਟਾਰਟ ਕੀਤੀ ਹੋਈ ਹੈ। ਠੀਕ ਹੈ, ਇੱਕ ਆਪਣਾ ਜਿਹੜਾ ਹੈਗੇ ਨੇ ਏਂਸ਼ੀਐਂਟ ਹਿਸਟਰੀ ਦਾ ਆਪਣਾ ਲੈਕਚਰ ਇੱਕ ਏਂਸ਼ੀਐਂਟ ਹਿਸਟਰੀ ਦਾ ਰਿਹਾ ਕਰੂਗਾ, ਤੇ ਇੱਕ ਜਿਹੜਾ ਹੈਗਾ ਉਹ ਆਪਣਾ ਮੈਡੀਵਲ ਦਾ ਜਿਹੜਾ ਲੈਕਚਰ ਹੋਇਆ ਕਰੂਗਾ, ਤਾਂ ਕਿ ਏਂਸ਼ੀਐਂਟ ਤੇ ਮੈਡੀਵਲ ਆਪਣੇ ਨਾਲ ਦੇ ਨਾਲ ਜਿਹੜੇ ਹੈਗੇ ਨੇ ਦੋਨੋਂ ਇਕੱਠੇ ਜਿਹੜੇ ਹੈਗੇ ਨੇ ਆਪਣੇ ਖਤਮ ਹੋ ਸਕੇ। ਠੀਕ ਹੈ, ਉਸ ਤੋਂ ਬਾਅਦ ਆਪਾਂ ਜਿਹੜੀ ਮਾਡਰਨ ਹਿਸਟਰੀ ਹੈ ਇਹ ਮੋਸਟ ਇੰਪੋਰਟੈਂਟ ਹੈ, ਤਾਂ ਇਹਦੇ ਆਪਾਂ ਅੱਡ ਤੋਂ ਜਿਹੜੇ ਲੈਕਚਰ ਨੇ ਉਹ ਆਪਾਂ ਬਣਾਵਾਂਗੇ। ਏਂਸ਼ੀਐਂਟ ਥੋੜੀ ਜਿਹੀ ਘੱਟ ਜਿਹੜੇ ਹੈਗੇ ਨੇ, ਏਂਸ਼ੀਐਂਟ ਦੇ ਜੇ ਘੱਟ ਕੁਐਸਚਨ ਪੁੱਛੇ ਜਾਂਦੇ ਨੇ ਪੇਪਰਾਂ ਦੇ ਵਿੱਚ, ਜ਼ਿਆਦਾਤਰ ਕੁਐਸਚਨ ਜਿਹੜੇ ਮੈਡੀਵਲ ਤੇ ਮਾਡਰਨ ਦੇ ਵਿੱਚੋਂ ਹੀ ਪੁੱਛੇ ਜਾਂਦੇ ਨੇ। ਠੀਕ ਹੈ, ਤੇ ਆਪਾਂ ਬੇਸਿਕਲੀ ਜਿਹੜਾ ਹੈਗਾ ਫਸਟ ਆਪਣਾ ਲੈਕਚਰ ਏਂਸ਼ੀਐਂਟ ਦਾ ਹੋਇਆ ਕਰੂਗਾ, ਦੂਜਾ ਲੈਕਚਰ ਆਪਣਾ ਮੈਡੀਵਲ ਦਾ ਹੋਇਆ ਕਰੂਗਾ, ਯਾਨੀ ਕਿ ਹਰ ਰੋਜ਼ ਆਪਣੇ ਇੱਕ ਲੈਕਚਰ ਦੋਨਾਂ ਦੇ ਹੋਇਆ ਕਰਨਗੇ। ਇਹਦੇ ਨਾਲ ਹੀ ਆਪਾਂ ਹਿਸਟਰੀ ਦੇ ਨਾਲ, ਜਿਵੇਂ ਹਿਸਟਰੀ ਆਪਣੀ ਅੱਜ ਤੋਂ ਸ਼ੁਰੂ ਹੋ ਰਹੀ ਹੈ, ਅੱਜ ਆਪਣਾ ਜਿਹੜਾ ਹੈਗਾ ਪਾਰਟ ਫਸਟ ਰਹੂਗਾ। ਇਹਦੇ ਨਾਲ ਦੇ ਨਾਲ ਆਪਾਂ ਨੇ ਜਿਹੜੇ ਕੰਪਿਊਟਰ ਦੇ ਟੌਪਿਕ ਵੀ ਸਟਾਰਟ ਕੀਤੇ ਹੋਏ ਨੇ, ਕੰਪਿਊਟਰ ਦੇ ਆਲਰੇਡੀ ਆਪਾਂ ਨੇ 5 ਪਾਰਟ ਜਿਹੜੇ ਹੈਗੇ ਨੇ ਅਪਲੋਡ ਕਰ ਚੁੱਕੇ ਹਾਂ ਆਪਾਂ। ਉਸ ਤੋਂ ਨਾਲ ਜਿਹੜੇ ਹੈਗੇ ਨੇ ਪੰਜਾਬ ਜੀਕੇ ਦੇ ਜਿਹੜੇ ਹੈਗੇ ਨੇ MCQ, ਇਹਦੇ ਵੀ ਆਪਣੇ ਡੇਲੀ ਦੇ ਇੱਕ ਲੈਕਚਰ ਹੋਇਆ ਕਰੂਗਾ ਪੰਜਾਬ ਜੀਕੇ ਦਾ MCQ ਦਾ। ਤਾਂ ਇਹਦਾ ਜਿਹੜਾ ਸਾਰਾ ਟਾਈਮ ਟੇਬਲ ਹੈ ਉਹ ਤੁਹਾਨੂੰ ਸਾਡੇ ਟੈਲੀਗ੍ਰਾਮ ਗਰੁੱਪ ਜਾਂ WhatsApp ਗਰੁੱਪ ਦੇ ਵਿੱਚ ਮਿਲ ਜੂਗਾ, ਤਾਂ ਉੱਥੇ ਜਾ ਕੇ ਇੱਕ ਵਾਰ ਤੁਸੀਂ ਜ਼ਰੂਰ ਦੇਖ ਲਿਓ। ਤਾਂ ਇੰਡਸ ਵੈਲੀ ਸਿਵਲਾਈਜੇਸ਼ਨ ਤੋਂ ਆਪਾਂ ਸ਼ੁਰੂ ਕਰਾਂਗੇ, ਪੁਰਾਣੀ ਜਿਹੜੀ ਹੈਗੀ ਹੈ ਇੰਡਸ ਵੈਲੀ ਸਭਿਅਤਾ, ਉੱਥੋਂ ਆਪਾਂ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਟੌਪਿਕ। ਤੇ ਇਹ ਜਿਹੜੀਆਂ ਸਾਰੀਆਂ ਡੇਟਸ ਨੇ ਇਹ ਸਾਰਿਆਂ ਨੂੰ ਜਦੋਂ ਅੱਗੇ ਆਈ ਜਾਣਗੇ, ਤਾਂ ਆਪਾਂ ਇਹਦੇ ਸਾਰੀਆਂ ਜਿਹੜੀਆਂ ਡੇਟਸ ਨੇ ਉਹ ਮੈਂ ਤੁਹਾਨੂੰ ਦੱਸੀ ਜਾਊਂਗਾ, ਕਿਹੜੀ ਇੰਪੋਰਟੈਂਟ ਹੈ, ਕਿਹੜੀ ਤੁਸੀਂ ਯਾਦ ਕਰਨੀ ਹੈ, ਕਿਹੜੀ ਡੈਂਸਿਟੀਆਂ ਦੀ। ਤਾਂ ਏਂਸ਼ੀਐਂਟ ਤੋਂ ਆਪਾਂ ਸ਼ੁਰੂ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਕੀ ਹੈ ਏਂਸ਼ੀਐਂਟ ਹਿਸਟਰੀ। ਏਂਸ਼ੀਐਂਟ ਕੀ ਹੁੰਦੀ ਹੈ? ਪੁਰਾਣੀ ਕੋਈ ਵੀ ਚੀਜ਼, ਯਾਨੀ ਕਿ ਪੁਰਾਤਨ ਹੋਵੇ ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਏਂਸ਼ੀਐਂਟ ਕਹਿ ਦਿੰਦੇ ਹਾਂ। ਠੀਕ ਹੈ, ਪ੍ਰੀ ਹਿਸਟੋਰਿਕ ਪੀਰੀਅਡ। ਪ੍ਰੀ ਹਿਸਟੋਰਿਕ ਦਾ ਕੀ ਮਤਲਬ ਪੀਰੀਅਡ ਹੈ? ਇਹਨੂੰ 3 ਹਿੱਸਿਆਂ ਦੇ ਵਿੱਚ ਅੱਗੇ ਜਿਹੜਾ ਹੈਗਾ ਡਿਵਾਈਡ ਕੀਤਾ ਗਿਆ। ਪਹਿਲਾ ਕੀ ਸੀਗਾ ਆਪਣਾ ਪੈਲੀਓਲਿਥਿਕ ਏਜ, ਫਿਰ ਹੁੰਦਾ ਮੀਸੋ, ਨੀਓ, ਚਾਲਕੋਲਿਥਿਕ ਤੇ ਆਇਰਨ ਏਜ। ਇਹਨਾਂ ਸਾਰਿਆਂ ਦੀ ਜਿਹੜੀ ਡੇਟ ਹੈ ਉਹ ਤੁਹਾਨੂੰ ਯਾਦ ਰੱਖਣੀ ਹੈ। ਪੈਲੀਓਲਿਥਿਕ ਪੀਰੀਅਡ ਕਿਹੜਾ ਸੀਗਾ, ਮੀਸੋਲਿਥਿਕ, ਨਿਓਲਿਥਿਕ, ਚਾਲਕੋਲਿਥਿਕ ਤੇ ਆਇਰਨ ਏਜ ਦਾ ਕਿਹੜਾ ਪੀਰੀਅਡ ਸੀਗਾ। ਜਿਹੜਾ ਪੈਲੀਓਲਿਥਿਕ ਹੈ ਇਹਨੂੰ ਆਪਾਂ 올ਡ ਸਟੋਨ ਏਜ ਵੀ ਕਹਿ ਦਿੰਦੇ ਆ। ਮੈਸੋਲਿਥਿਕ ਯਾਨੀ ਕਿ M ਤੋਂ ਯਾਦ ਰੱਖਣਾ ਹੈ ਮੈਸੋ, M ਤੋਂ ਮਿਡਲ ਸਟੋਨ ਏਜ। ਠੀਕ ਹੈ, ਉਸ ਤੋਂ ਬਾਅਦ N ਤੋਂ ਨਿਊ ਯਾਦ ਰੱਖਣਾ ਹੈ, ਨਿਊ ਮਤਲਬ ਨਿਊ, ਤੇ ਇੱਥੇ ਇਹ ਹੈਗੀ ਹੈ ਨਿਊ ਸਟੋਨ ਏਜ। ਉੱਥੇ ਚਾਲਕੋਲਿਥਿਕ ਏਜ ਤੋਂ ਕੀ ਯਾਦ ਰੱਖਣਾ ਹੈ ਕਿ ਇਹ ਕੋਪਰ ਸਟੋਨ ਏਜ ਸੀਗੀ, ਕਿ ਇਸ ਸਮੇਂ ਦੇ ਵਿੱਚ ਜਿਹੜਾ ਹੈਗਾ ਕੋਪਰ ਦੀ ਜਿਹੜੀ ਡਿਸਕਵਰੀ ਹੈ, ਇਹ ਆਪਣੇ ਕੋਲ ਕੋਪਰ ਦੀ ਡਿਸਕਵਰੀ ਜਿਹੜੀ ਹੈਗੀ ਹੈ ਉਹ ਹੋ ਗਈ ਸੀਗੀ। ਉਸ ਤੋਂ ਬਾਅਦ ਹੁੰਦੀ ਹੈ ਆਇਰਨ ਏਜ। ਆਇਰਨ ਏਜ ਦਾ ਕੀ ਮਤਲਬ ਕਿ ਆਇਰਨ ਦੀ ਇਸ ਸਮੇਂ ਦੇ ਵਿੱਚ ਜਿਹੜਾ ਹੈਗਾ ਆਇਰਨ ਏਜ ਦੀ ਜਿਹੜੀ ਡਿਸਕਵਰੀ ਹੈ ਉਹ ਹੋ ਗਈ ਸੀਗੀ, ਪਤਾ ਲੱਗ ਗਿਆ ਸੀਗਾ ਹਿਊਮਨਸ ਨੂੰ ਕਿ ਆਇਰਨ ਕੀ ਚੀਜ਼ ਹੁੰਦੀ ਹੈ। ਠੀਕ ਹੈ, ਤਾਂ ਆਪਾਂ ਇਹਨਾਂ ਸਾਰਿਆਂ ਦੀ ਜਿਹੜੀ ਡੇਟਸ ਹੈ ਉਹ ਲਿਖ ਲਓ। ਜਿਹੜਾ ਹੈਗੇ ਨੇ ਮੇਨ ਜਿਹੜੀਆਂ ਡੇਟਸ ਨੇ ਇਹ ਇਹਦੀਆਂ ਯਾਦ ਕਰਨੀਆਂ, ਸਾਰਿਆਂ ਦੀ ਯਾਦ ਕਰਨ ਦੀ ਲੋੜ ਨਹੀਂ, ਕਿਉਂਕਿ ਪੇਪਰ ਦੇ ਵਿੱਚ ਇਹ ਪੁੱਛ ਜਾਂਦੇ ਕਿ ਮੈਂ ਤੁਹਾਨੂੰ ਕੁਝ ਟਾਈਮ ਪੀਰੀਅਡ ਦੇ ਦੇਣਗੇ, ਜਿਵੇਂ 2500 ਤੋਂ ਲੈ ਕੇ 3000 BC ਜਾਂ ਫਿਰ 1500 BC ਜਿਹੜਾ ਹੈਗਾ ਟਾਈਮ ਪੀਰੀਅਡ ਦੇਤਾ, ਤੇ ਤੁਹਾਡੇ ਤੋਂ ਪੁੱਛ ਲੈਣਗੇ ਕਿ ਇਹ ਦੱਸੋ ਕਿਹੜੇ ਟਾਈਮ ਦਾ ਹੈ, ਮੈਸੋ ਦਾ, ਨੀਓ ਦਾ, ਚਾਰਕੋਲ ਦਾ, ਪੈਲੀਓਲਿਥਿਕ ਕਿਹੜਾ ਟਾਈਮ ਪੀਰੀਅਡ ਹੈ, ਇਹਦੇ ਟਾਈਮ ਪੀਰੀਅਡ ਦੇ ਵਿੱਚ ਇਹ ਆਉਂਦਾ। ਤਾਂ ਇਹ ਜਿਹੇ ਕੁਐਸਚਨ ਜਿਹੜੇ ਹੈਗੇ ਨੇ ਉਹ ਪੁੱਛੇ ਜਾਣਗੇ। ਤਾਂ ਇਹਨਾਂ ਦਾ ਸਾਰਿਆਂ ਦਾ ਟਾਈਮ ਪੀਰੀਅਡ ਜਿਹੜਾ ਹੈਗਾ ਉਹ ਨੋਟ ਕਰ ਲਓ ਪਹਿਲਾਂ।
ਤਾਂ ਜਿਹੜਾ ਪੈਲੀਓਲਿਥਿਕ ਦਾ ਜਿਹੜਾ ਟਾਈਮ ਪੀਰੀਅਡ ਹੈ ਉਹ ਕੀ ਸੀਗਾ ਆਪਣਾ 5 ਲੱਖ ਤੋਂ ਲੈ ਕੇ 5 ਲੱਖ ਹੈ 5 ਲੱਖ ਤੋਂ ਲੈ ਕੇ 10,000 BC ਤੱਕ, ਠੀਕ ਹੈ। ਉਸ ਤੋਂ ਬਾਅਦ ਮੈਸੋ ਦਾ ਜਿਹੜਾ ਟਾਈਮ ਪੀਰੀਅਡ ਸੀਗਾ ਉਹ ਕੀ ਸੀਗਾ 10,000 ਤੋਂ ਲੈ ਕੇ 1000 ਦਾ ਜਿਹੜਾ ਮਤਲਬ ਹੁੰਦਾ ਕੇ ਵੀ ਹੁੰਦਾ, ਤਾਂ ਆਪਾਂ ਇਹਨੂੰ ਕੇ ਨਾਲ ਡਿਨੋਟ ਕਰ ਦਿੰਦੇ ਹਾਂ। 10,000 ਤੋਂ ਲੈ ਕੇ 6,000 BC ਤੱਕ। ਉਸ ਤੋਂ ਬਾਅਦ ਆਪਣਾ ਜਿਹੜਾ ਨਿਊਲਿਥਿਕ ਦਾ ਸੀਗਾ ਉਹ ਸੀਗਾ 6,000 ਤੋਂ ਲੈ ਕੇ 1,000 BC ਤੱਕ, ਠੀਕ ਹੈ। ਆ ਜਿਹੜਾ ਕੇ ਦਾ ਮਤਲਬ ਹੁੰਦਾ 1000, ਇਹ ਦੇਖਿਆ ਹੋਣਾ YouTube ਤੇ, ਜਿਵੇਂ ਤੁਸੀਂ ਵੀਡੀਓ ਦੇਖਦੇ ਹੋ ਉਹਦੇ ਅੱਗੇ ਲਿਖਿਆ ਹੁੰਦਾ 1K, ਤਾਂ ਇਹਦਾ ਮਤਲਬ ਕੀ ਹੁੰਦਾ 1000, ਠੀਕ ਹੈ। ਉਸ ਤੋਂ ਬਾਅਦ ਆਇਰਨ ਏਜ ਦਾ ਜਿਹੜਾ ਇਸ ਤੋਂ ਬਾਅਦ ਜਿਹੜਾ ਹੈਗਾ ਆਪਣਾ ਚਾਲਕੋਲਿਥਿਕ ਦਾ ਜਿਹੜਾ ਟਾਈਮ ਪੀਰੀਅਡ ਸੀਗਾ ਉਹ ਆਪਣਾ ਸੀਗਾ 2700 ਤੋਂ ਲੈ ਕੇ 1900 BC ਤੱਕ, ਠੀਕ ਹੈ। 2700 ਤੋਂ ਲੈ ਕੇ 1900 BC ਉੱਥੇ ਆਇਰਨ ਏਜ ਦਾ ਜਿਹੜਾ ਉਸ ਤੋਂ ਬਾਅਦ ਜਿਹੜਾ ਬਾਕੀ ਵਾਲਾ ਜਿਹੜਾ ਟਾਈਮ ਪੀਰੀਅਡ ਬਚ ਗਿਆ ਉਹ ਸਾਰਾ ਕੀ ਸੀਗਾ, ਉਹ ਆਪਣਾ ਸੀਗਾ ਆਇਰਨ ਏਜ ਦਾ, ਠੀਕ ਹੈ। ਇਹ ਟਾਈਮ ਪੀਰੀਅਡ ਜਿਹੜਾ ਹੈਗਾ ਇੰਪੋਰਟੈਂਟ ਹੈ, ਤਾਂ ਇਹਨੂੰ ਇੱਕ ਵਾਰ ਦੇਖ ਲਓ, ਇਹਨੂੰ ਨੋਟ ਕਰ ਲਓ ਤੇ ਆਪਾਂ ਅੱਗੇ ਵਧਦੇ ਹਾਂ। ਫਿਰ ਚਲੋ ਆਪਾਂ ਏਸ਼ੀਅਟ ਹਿਸਟਰੀ ਬਾਰੇ ਪੜ੍ਹਦੇ ਹਾਂ ਤੇ ਕਿਹੜੀ ਟਰਾਈਬਸ ਕਿੱਥੇ ਕਿੱਥੇ ਰਹਿੰਦੀ ਹੈ ਪਹਿਲਾਂ ਉਹ ਦੇਖ ਲੈਂਦੇ ਹਾਂ। ਮੋਸਟ ਇੰਪੋਰਟੈਂਟ ਕੁਐਸਚਨ ਕੀ ਬਣਦਾ ਏਸ਼ੀਅਟ ਹਿਸਟਰੀ ਦੇ ਵਿੱਚ, ਕਿ ਜਿਹੜਾ ਆਪਾਂ ਹੁਣ ਤੱਕ ਪੜ੍ਹੇ ਹਾਂ ਕਿ ਕਿਹੜਾ ਮੈਟਲ ਸਭ ਤੋਂ ਪਹਿਲਾਂ ਡਿਸਕਵਰਡ ਹੋਇਆ ਸੀਗਾ, ਤਾਂ ਉਹ ਕੀ ਸੀਗਾ ਕੋਪਰ ਮੈਟਲ ਜਿਹੜਾ ਹੈਗਾ ਸਭ ਤੋਂ ਪਹਿਲਾਂ ਫਸਟ ਮੈਟਲ ਸੀਗਾ। ਹਿਊਮਨ ਬੀਇੰਗ ਨੇ ਜਿਹੜਾ ਹੈਗਾ ਕੋਪਰ ਡਿਸਕਵਰਡ ਕੀਤਾ ਸੀਗਾ। ਤੇ ਜੇਕਰ ਇਹ ਤਾਂ ਪੁੱਛੇ ਜੇਕਰ ਮੈਟਲ ਹੈ ਫਿਰ ਤਾਂ ਲਿਖਣਾ ਤੁਸੀਂ ਕੋਪਰ, ਜੇਕਰ ਇਹ ਪੁੱਛੇ ਕਿ ਸਭ ਤੋਂ ਪਹਿਲਾਂ ਜਿਹੜਾ ਅਲੋਏ ਹੈ ਉਹ ਕਿਹੜਾ ਫਾਰਮ ਹੋਇਆ ਸੀਗਾ, ਤਾਂ ਉਹ ਸੀਗਾ ਬ੍ਰੋਂਜ। ਤੇ ਬ੍ਰੋਂਜ ਕਿਸ ਚੀਜ਼ ਤੋਂ ਮਿਕਸ ਹੋ ਕੇ ਬਣਦਾ, ਇਹ ਦੋ ਚੀਜ਼ਾਂ ਤੋਂ ਮਿਕਸ ਹੋ ਕੇ ਬਣਦਾ, ਇੱਕ ਹੁੰਦਾ ਟਿਨ ਤੇ ਦੂਜਾ ਕੋਪਰ। ਟਿਨ ਦਾ ਜਿਹੜਾ ਕੈਮਿਸਟਰੀ ਦੇ ਵਿੱਚ ਟਿਨ ਨੂੰ ਆਪਾਂ SN ਨਾਲ ਡਿਨੋਟ ਕਰਦੇ ਹਾਂ ਤੇ ਜਿਹੜਾ ਹੈਗਾ ਕੋਪਰ ਉਹਨੂੰ ਆਪਾਂ Cu ਨਾਲ ਡਿਨੋਟ ਕਰਦੇ ਹਾਂ, ਠੀਕ ਹੈ। ਪੇਪਰ ਦੇ ਵਿੱਚ ਐਵੇਂ ਲਿਖਿਆ ਹੋਊਗਾ ਟਿਨ ਤੇ ਕੋਪਰ, ਉਹਦੇ ਉੱਤੇ ਤੁਸੀਂ ਟਿਕ ਲਗਾ ਦੇਣੀ ਹੈ। ਇਹ ਮੈਟਲ ਹੈ, ਇਹ ਅਲੋਏ ਹੈ, ਬ੍ਰੋਂਜ ਅਲੋਏ ਹੈ। ਮੈਟਲ ਪੁੱਛੇ ਦਾ ਕੋਪਰ ਤੇ ਟਿਕ ਕਰਨਾ ਹੈ। ਤੇ ਉਸ ਤੋਂ ਬਾਅਦ ਜਿਹੜੇ ਹੈਗੇ ਨੇ ਪ੍ਰੋਟੋ ਹਿਊਮਨਸ, ਉਹਨੂੰ ਕੀ ਕਹਿੰਦੇ ਨੇ ਹੈਮੋ ਇਰੈਕਟਸ ਕਹਿੰਦੇ ਨੇ। ਇਨ ਦਾ ਇੰਡੀਅਨ ਸਬਕੌਂਟੀਨੈਂਟ 20 ਲੱਖ ਈਅਰ 2 ਮਿਲੀਅਨ ਈਅਰ ਅਗੋ, ਠੀਕ ਹੈ। 20 ਲੱਖ ਸਾਲ ਜਿਹੜੇ ਹੈਗੇ ਨੇ, ਯਾਨੀ ਕਿ 1 ਲੱਖ ਦੇ ਕਿਹਦੇ ਬਰਾਬਰ ਹੁੰਦਾ, ਠੀਕ ਹੈ। 10 ਲੱਖ ਕਿਹਦੇ ਬਰਾਬਰ ਹੁੰਦਾ 1 ਮਿਲੀਅਨ ਦੇ, ਠੀਕ ਹੈ, 1 ਮਿਲੀਅਨ ਦੇ। ਤੇ ਉੱਥੇ 20 ਲੱਖ ਕਿਹਦੇ ਬਰਾਬਰ ਹੋ ਗਿਆ 2 ਮਿਲੀਅਨ, ਯਾਨੀ ਕਿ 2 ਮਿਲੀਅਨ ਸਾਲ ਪਹਿਲਾਂ, ਯਾਨੀ ਕਿ 20 ਲੱਖ ਸਾਲ ਪਹਿਲਾਂ ਜਿਹੜੇ ਕੀ ਕਹਿੰਦੇ ਸੀ ਉਹਨੂੰ ਹੈਮੋ ਇਰੈਕਟਸ ਕਿਹਾ ਜਾਂਦਾ ਸੀਗਾ। ਤੇ ਹੁਣ ਆਪਾਂ ਕੀ ਕਹਿੰਦੇ ਹਾਂ 7000 BC ਤੋਂ ਬਾਅਦ 70,000 BC ਤੋਂ ਬਾਅਦ ਉਹਨਾਂ ਨੂੰ ਕੀ ਕਹਿੰਦੇ ਆ ਹੋਮੋ ਸੈਪੀਅਨਸ। ਇਹ ਜਿਹੜਾ ਵਰਡ ਹੈ ਤੁਸੀਂ ਸੁਣਿਆ ਹੋਣਾ ਹੋਮੋ ਸੈਪੀਅਨਸ, ਠੀਕ ਹੈ। ਉਸ ਤੋਂ ਬਾਅਦ ਹੁਣ ਆਪਾਂ ਜਿਹੜੀ ਹੈਗੀ ਹੈ ਟਰਾਈਬਸ ਦੀ ਗੱਲ ਕਰਦੇ ਹਾਂ, ਜਿਹੜੇ ਕਬੀਲੇ ਵਾਲੇ ਲੋਕ ਰਹਿੰਦੇ ਨੇ ਕਿੱਥੇ ਕਿੱਥੇ, ਕਿਹੜੇ ਕੰਟੀਨੈਂਟ 'ਚ ਕੌਣ ਰਹਿੰਦੇ ਨੇ, ਤੇ ਸਭ ਤੋਂ ਖਤਰਨਾਕ ਕਿਹੜੇ ਵਾਲੇ ਨੇ, ਤੇ ਆਪਣੇ ਜਿਹੜੇ ਹੈਗੇ ਨੇ ਕਿੱਥੇ ਮਤਲਬ ਮਨਾਹੀ ਕਰਖੀ ਹੈ ਸਰਕਾਰ ਨੇ ਕਿ ਉੱਥੇ ਕਿਸੇ ਨੂੰ ਨਹੀਂ ਜਾਣ ਦਿੰਦੇ। ਤਾਂ ਸਭ ਤੋਂ ਪਹਿਲਾਂ ਜੇਕਰ ਮੈਂ ਬਿਲਸ ਦੀ ਗੱਲ ਕਰਾਂ, ਜਿਹੜੇ ਬਿਲਸ ਨੇ ਇਹ ਕਿੱਥੇ ਰਹਿੰਦੇ, ਇਹ ਜਿਹੜੇ ਹੈਗੇ ਨੇ ਇਹ ਰਹਿੰਦੇ ਨੇ ਮੱਧ ਪ੍ਰਦੇਸ਼ ਦੇ ਵਿੱਚ। ਇੰਡੀਆ ਦੇ ਵਿੱਚ ਮੱਧ ਪ੍ਰਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਟਰਾਈਬਸ ਹੈ ਉਹ ਕਿਹੜੀ ਰਹਿੰਦੀ ਹੈ ਬਿਲਸ ਦੀ। ਕਿਉਂਕਿ ਮੱਧ ਪ੍ਰਦੇਸ਼ ਦੇ ਵਿੱਚ ਜਿਹੜਾ ਹੈਗਾ ਫੋਰੈਸਟ ਏਰੀਆ ਸਭ ਤੋਂ ਜ਼ਿਆਦਾ ਹੈ, ਇਸ ਕਰਕੇ ਇਹ ਕਬੀਲੇ ਜਿਹੜੇ ਲੋਕ ਨੇ ਜੰਗਲਾਂ 'ਚ ਰਹਿੰਦੇ ਨੇ, ਠੀਕ ਹੈ। ਇਹ ਲਾਰਜੈਸਟ ਟਰਾਈਬ ਹੈ ਸੈਂਟਰਲ ਇੰਡੀਆ ਦੀ। ਮੱਧ ਪ੍ਰਦੇਸ਼ ਆਪਣਾ ਸੈਂਟਰਲ ਦੇ ਵਿੱਚ ਆਉਂਦਾ, ਤਾਂ ਕਰਕੇ ਸੈਂਟਰਲ ਇੰਡੀਆ ਲਿਖਿਆ, ਠੀਕ ਹੈ। ਲਾਰਜੈਸਟ ਇਨ ਇੰਡੀਆ ਕਿੰਨੇ 37.7% ਆਫ ਦੀ ਟੋਟਲ ਸਟੇਟ ST ਪੋਪੂਲੇਸ਼ਨ, ਠੀਕ ਹੈ। ਟੋਟਲ ਜਿਹੜੀ ਹੈਗੀ ਹੈ 37.7% ਜਿਹੜੇ ਹੈਗੇ ਨੇ ਰਹਿੰਦੇ ਨੇ, ਯਾਨੀ ਕਿ ਜੇਕਰ ਪੁੱਛੇ ਸਭ ਤੋਂ ਜ਼ਿਆਦਾ ਟਰਾਈਬਸ ਕਿਹੜੀ ਹੈ ਤਾਂ ਉਹ ਕੀ ਲਿਖੋਗੇ ਬਿਲਸ ਤੇ ਟਿਕ ਕਰਕੇ ਆਉਣਾ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਨਾਗਾਸ ਦੀ। ਨਾਗਾਸ ਕਿਹੜੇ ਹੈਗੇ ਨੇ, ਲਾਰਜੈਸਟ ਟਰਾਈਬ ਹੈ ਈਸਟ ਇੰਡੀਆ ਦੀ, ਠੀਕ ਹੈ। ਜੇਕਰ ਈਸਟ ਦੀ ਗੱਲ ਕਰਾਂ ਮੈਂ ਈਸਟ ਇੰਡੀਆ ਦੀ, ਈਸਟ ਇੰਡੀਆ ਕਿਹੜਾ ਸਾਈਡ ਹੈ ਆਪਣਾ, ਈਸਟ ਜਿਹੜੀ ਹੈਗੀ ਹੈ ਬੰਗਲਾਦੇਸ਼ ਜਾਂ ਵੈਸਟ ਬੰਗਾਲ ਵਾਲੀ ਸਾਈਡ, ਮਿਆਂਮਾਰ, 7 ਸਿਸਟਰ ਜਿਹੜੀਆਂ ਹੈਗੀਆਂ ਨੇ ਸਾਰੀਆਂ, ਯਾਨੀ ਕਿ ਇੰਡੀਆ ਦੇ ਜਿਹੜੇ ਮੈਪ ਹੈ ਇਸ ਸਾਈਡ ਵਾਲੀਆਂ ਜਿਹੜੀਆਂ ਹੈਗੀਆਂ ਨੇ ਸਾਰੇ ਉਹ ਈਸਟ ਸਾਈਡ ਹੈ। ਤੇ ਉੱਥੇ ਜਿਹੜੀ ਹੈਗੀ ਹੈ ਟਰਾਈਬ ਕਿਹੜੀ ਰਹਿੰਦੀ ਹੈ ਨਾਗਾਸ ਹੈ, ਲਾਰਜੈਸਟ ਟਰਾਈਬ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਟੋਡਾਸ ਦੀ, ਜਿਹੜੀ ਇੰਪੋਰਟੈਂਟ ਹੈ ਉਹ ਮੈਂ ਤੁਹਾਨੂੰ ਦੱਸ ਰਿਹਾ। ਉਸ ਤੋਂ ਬਾਅਦ ਹੈਗੀ ਹੈ ਆਪਣੀ ਟੋਡਾਸ ਕਿਹੜੀ ਹੈ, ਇਹ ਸਾਊਥ ਇੰਡੀਅਨ ਦੀ ਜਿਹੜੀ ਸਾਊਥ ਇੰਡੀਆ ਉਹਦੀ ਜਿਹੜੀ ਹੈਗੀ ਹੈ ਲਾਰਜੈਸਟ ਟਰਾਈਬ ਹੈ, ਠੀਕ ਹੈ। ਇਹ ਜਿਹੜੀ ਹੈਗੀ ਹੈ ਟੋਡਾਸ, ਇਹ ਕਿੱਥੇ ਦੀ ਹੈ, ਇਹ ਸਾਊਥ ਦੀ, ਯਾਨੀ ਕਿ ਨੀਚੇ ਕੰਨਿਆਕੁਮਾਰੀ ਹੋ ਗਿਆ, ਤਾਮਿਲਨਾਡੂ ਸਾਈਡ ਹੋ ਗਿਆ, ਠੀਕ ਹੈ। ਇਹ ਸਾਊਥ ਦੀ ਜਿਹੜੀ ਹੈਗੀ ਹੈ ਟੋਡਾਸ ਦੀ ਹੈ। ਮੇਨ ਇੰਪੋਰਟੈਂਟ ਕਿਹੜੀ ਬਿਲਸ ਹੋ ਗਿਆ, ਟੋਡਾਸ ਹੋ ਗਿਆ, ਠੀਕ ਹੈ, ਨਾਗਾਸ ਹੋ ਗਿਆ। ਇੱਕ ਹੈਗੀ ਹੈ ਜਾਰਾਵਾਸ, ਠੀਕ ਹੈ, ਆਈ ਥਿੰਕ ਇੱਥੇ ਲਿਖੀ ਨਹੀਂ ਹੋਈ ਜਾਰਾਵਾਸ, ਠੀਕ ਹੈ। ਇਹ ਕਿੱਥੇ ਦੀ ਹੈ, ਇਹ ਸਭ ਤੋਂ ਓਲਡੈਸਟ ਟਰਾਈਬ ਹੈ, ਓਲਡੈਸਟ ਟਰਾਈਬ ਆਫ ਇੰਡੀਆ। ਜੇਕਰ ਕੁਛ ਓਲਡੈਸਟ ਟਰਾਈਬ ਕਿਹੜੀ ਹੈ ਤਾਂ ਜਾਰਾਵਾਸ ਤੇ ਟਿਕ ਲਾਣਾ। ਇਹ ਕਿੱਥੇ ਰਹਿੰਦੇ ਨੇ, ਇਹ ਅੰਡੇਮਾਨ ਐਂਡ ਨਿਕੋਬਾਰ ਰਹਿੰਦੇ ਨੇ, ਠੀਕ ਹੈ, ਅੰਡੇਮਾਨ ਐਂਡ ਨਿਕੋਬਾਰ, ਠੀਕ ਹੈ। ਇਹ ਸਿਰਫ ਕਿੰਨੇ ਨੇ, ਇਹ ਜਿਹੜੇ ਹੈਗੇ ਨੇ ਸਿਰਫ 250 ਪੀਪਲ ਜਿਹੜੇ ਹੈਗੇ ਨੇ ਉੱਥੇ ਰਹਿੰਦੇ ਨੇ। ਤੇ ਇਹ ਹਿਊਮਨ ਦਾ ਜਿਹੜਾ ਮੀਟ ਹੈ ਉਹਨੂੰ ਖਾਂਦੇ ਨੇ, ਹਿਊਮਨ ਦਾ ਜਿਹੜਾ ਫਲੈਸ਼ ਹੈ ਉਹਨੂੰ ਖਾਂਦੇ ਨੇ, ਤਾਂ ਕਰਕੇ ਸਰਕਾਰ ਨੇ ਇੱਥੇ ਜਾਣ ਤੇ ਰੋਕ ਲਗਾ ਰੱਖੀ ਹੈ ਕਿ ਕੋਈ ਵੀ ਜਿਹੜਾ ਹੈਗਾ ਜਾਰਾਵਾਸ ਯਾਨੀ ਕਿ ਅੰਡੇਮਾਨ ਐਂਡ ਨਿਕੋਬਾਰ ਆਈਲੈਂਡ ਤੇ ਜਿੱਥੇ ਲੋਕ ਰਹਿੰਦੇ ਨੇ ਉੱਥੇ ਨਹੀਂ ਜਾਊਗਾ। ਉਸ ਤੋਂ ਬਾਅਦ ਜੇਕਰ ਪੁੱਛੇ ਸੈਂਟਰਲ ਇੰਡੀਆ ਦੀ ਸੈਕਿੰਡ ਲਾਰਜੈਸਟ ਕਿਹੜੀ ਹੈ,
ਤਾਂ ਉਹ 'ਤੇ ਕਿਹੜੀ ਟਿਕ ਕਰਕੇ ਆਉਣੀ ਹੈ, ਉਹ ਕਰਕੇ ਆਉਣੀ ਹੈ ਤੁਸੀਂ ਗੌਂਡਸ। ਇਹ ਜਿਹੜੀ ਹੈਗੀ ਹੈ ਸੈਂਟਰਲ ਇੰਡੀਆ ਦੀ ਸੈਕਿੰਡ ਲਾਰਜੈਸਟ ਹੈ। ਫਸਟ ਜਿਹੜੀ ਹੈਗੀ ਹੈ ਉਹ ਬਿਲ ਸੀਗੀ, ਸੈਕਿੰਡ ਹੈਗੀ ਹੈ ਗੌਂਡਾਸ। ਉੱਥੇ ਹੀ ਸੰਥਾਲ ਜਿਹੜੀ ਹੈਗੀ ਹੈ ਉਹ ਈਸਟ ਇੰਡੀਆ ਦੀ ਸਾਈਡ ਹੈ। ਮੇਨ ਤਾਂ ਇਹੀ ਸੀਗੀ ਨਾਗਾਸ, ਨਾਗਾਸ, ਬਿਲਸ, ਟੋਡਾਸ ਤੇ ਜਿਹੜੀ ਮੈਲਿਕਵਾਈ ਹੈ ਜਾਰਾਵਾਸ। ਇਹ ਇੰਪੋਰਟੈਂਟ ਹੈ, ਠੀਕ ਹੈ। ਚਲੋ ਅੱਗੇ ਵੱਧਦੇ ਹਾਂ। ਆਹ ਦੇਖ ਲਓ ਟਰਾਈਬਲ ਕਿਹੋ ਜਿਹੇ ਲੋਕ ਹੁੰਦੇ ਨੇ, ਟਰਾਈਬਲ ਪੀਪਲਸ। ਇਹ ਦੇਖੋ, ਇਹ ਤੁਸੀਂ ਦੇਖਿਆ ਹੋਣਾ, ਫਿਲਮਾਂ ਦੇਖਿਆ ਹੋਣਾ। ਇਹ ਟਰਾਈਬਲ ਪੀਪਲ ਨੇ, ਵੱਡੀ ਵੱਡੀ ਇਹਨਾਂ ਦੀ ਨੱਥ ਪਾਰਕੀ ਹੁੰਦੀ ਹੈ ਤੇ ਇੱਥੇ ਬਾਹਾਂ ਦੇ ਵਿੱਚ ਵੱਡੇ ਵੱਡੇ ਉਹ ਪਾਰਕੇ ਹੁੰਦੇ ਨੇ ਕੜੇ ਜੀ, ਠੀਕ ਹੈ। ਇੰਨੇ ਇੰਨੇ ਵਜਨ ਜਿਹੜੇ ਹੈਗੇ ਨੇ ਇੱਕ ਥਾਂ ਤੇ ਦੂਜੀ ਥਾਂ ਤੇ ਲੈ ਕੇ ਜਾਂਦੇ ਨੇ। ਬਲੈਕ ਕਲਰ ਦੇ ਹੁੰਦੇ ਨੇ ਮੋਸਟਲੀ, ਤੇ ਕੱਪੜੇ ਵੀ ਥੋੜੇ ਬਹੁਤ ਹੀ ਪਾਰਕੇ ਹੁੰਦੇ ਨੇ ਇਹਨਾਂ ਨੇ। ਇੱਥੇ ਤਾਂ ਫਿਰ ਵੀ ਠੀਕ ਦਿਖਾ ਰੱਖਿਆ, ਠੀਕ ਹੈ। ਇਹ ਹੈਗੇ ਨੇ ਟਰਾਈਬਲਸ ਪੀਪਲ, ਇਹ ਜਿਹੇ ਹੁੰਦੇ ਨੇ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਫਸਟ ਪਾਰਟ ਸੀਗਾ ਇਹ, ਠੀਕ ਹੈ। ਨੈਕਸਟ ਪਾਰਟ ਦੇ ਵਿੱਚ ਆਪਾਂ ਪੈਲੀਓਲਿਥਿਕ ਪੀਰੀਅਡ ਤੋਂ ਜਿਹੜਾ ਹੈਗਾ ਉਹ ਸਟਾਰਟ ਕਰਾਂਗੇ, ਠੀਕ ਹੈ ਜੀ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਤੇ ਵੀਡੀਓ ਕਿਹੋ ਜਿਹੀ ਲੱਗੀ ਤੁਹਾਨੂੰ ਚੰਗੀ ਤਰ੍ਹਾਂ ਨੀਚੇ ਜਿਹੜਾ ਹੈਗਾ ਉਹ ਕਮੈਂਟ ਕਰਕੇ ਤੁਸੀਂ ਸਾਨੂੰ ਦੱਸ ਸਕਦੇ ਹੋ, ਠੀਕ ਹੈ ਜੀ। ਚਲੋ ਮਿਲਦੇ ਹਾਂ ਨੈਕਸਟ ਵੀਡੀਓ। ਧੰਨਵਾਦ, ਥੈਂਕ ਯੂ।